ਕੀਤਾ ਗਿਆ ਅਤੇ ਪਹਿਲਾਂ ਕਿੰਨੀਆਂ ਕਰ ਚੁੱਕੇ ਹੋ, ਕੀ ਸੋਚ ਕੇ ਕੀਤਾ ਜੀ? ਆਮ ਆਦਮੀ ਪਾਰਟੀ ਦੀ ਅੱਜ ਕੋਰ ਕਮੇਟੀ ਨੇ ਪਹਿਲਾਂ ਫੈਸਲਾ ਲਿਆ ਹੋਇਆ ਸੀਗਾ, ਉਹ ਅਸੀਂ ਦੋ ਨਾਂ ਜਿਹੜੇ ਆਲਰੇਡੀ ਕਲੀਅਰ ਕੀਤੇ ਹੋਏ ਸੀਗੇ ਉਹ ਅੱਜ ਡਿਕਲੇਅਰ ਕੀਤੇ ਨੇ, ਜਿਨ੍ਹਾਂ ਵਿੱਚੋਂ ਨੀਨਾ ਮਿੱਤਲ ਨੇ ਜਿਹੜੇ ਸਾਡੇ ਪੰਜਾਬ ਦੇ ਟ੍ਰੇਡ ਵਿੰਗ ਦੇ ਪ੍ਰਧਾਨ ਵੀ ਸੀਗੇ, ਔਰ ਪੁਰਾਣੇ ਪਾਰਟੀ ਦੇ ਜਿਹੜੇ ਹੈਗੇ ਜੇ ਮੁੱਢਲੇ ਮੈਂਬਰ ਨੇ ਔਰ ਵਲੰਟੀਅਰ ਨੇ, ਉਹਨਾਂ ਨੂੰ ਪਟਿਆਲਾ ਪਾਰਲੀਮੈਂਟ ਹਲਕੇ ਤੋਂ ਉਤਾਰਿਆ ਗਿਆ, ਔਰ ਦੂਸਰੇ ਕੈਂਡੀਡੇਟ ਜਿਹੜੇ ਹੈਗੇ ਨੇ ਫਿਰੋਜ਼ਪੁਰ ਤੋਂ ਹਰਜਿੰਦਰ ਸਿੰਘ ਕਾਕਾਸਰਾ, ਜਿਹੜਾ ਕਿ ਸ਼ੁਰੂ ਤੋਂ ਆਮ ਆਦਮੀ ਪਾਰਟੀ ਦਾ ਇੱਕ ਵਲੰਟੀਅਰ ਦੇ ਤੌਰ 'ਤੇ ਕੰਮ ਕਰਦਾ ਹੁੰਦਾ, ਇੱਕ ਕਿਸਾਨ ਆ, ਬੜਾ ਸਫਲ ਕਿਸਾਨ ਹੈਗਾ, ਔਰ ਪਾਰਟੀ ਦਾ ਜਿਹੜਾ ਹੈਗਾ ਵਲੰਟੀਅਰ ਆ, ਪਾਰਟੀ ਦੀ ਰੀੜ੍ਹ ਦੀ ਹੱਡੀ ਆ। ਸੋ ਦੋ ਜਿਹੜੇ ਅਸੀਂ ਆਪਣੇ ਪਾਰਟੀ ਦੇ ਬੇਸਿਕ ਵਲੰਟੀਅਰ ਨੂੰ ਟਿਕਟ ਦਿੱਤੀ ਅੱਜ। ਅਤੇ ਬਾਕੀ ਕਿੰਨੇ ਕੈਂਡੀਡੇਟ ਰਹਿ ਗਏ? ਕੁੱਲ ਆਮ ਆਦਮੀ ਪਾਰਟੀ 10 ਕੈਂਡੀਡੇਟ ਮੈਦਾਨ 'ਚ ਉਤਰ ਚੁੱਕੇ ਨੇਗੇ, 3 ਬਾਕੀ ਰਹਿ ਗਈਆਂ, ਜਿਨ੍ਹਾਂ 'ਚ ਖਡੂਰ ਸਾਹਿਬ, ਲੁਧਿਆਣਾ ਔਰ ਬਠਿੰਡਾ। ਬੜਾ ਜਲਦੀ ਜਿਹੜਾ ਹੈਗਾ ਨੈਕਸਟ ਵੀਕ ਦੇ ਵਿੱਚ ਸਾਰੇ ਕੈਂਡੀਡੇਟ ਪੰਜਾਬ 'ਚ ਅਸੀਂ ਉਤਾਰ ਦਿਆਂਗੇ, ਔਰ ਆਮ ਆਦਮੀ ਪਾਰਟੀ ਦੀ ਜਿਹੜੀ ਕੰਪੇਨ ਆ ਪੰਜਾਬ ਵਿੱਚ ਪੂਰੀ ਚੰਗੀ ਤਰ੍ਹਾਂ ਅਸੀਂ ਭਖਾ ਚੁੱਕੇ ਹਾਂ ਕਿ ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ ਲੋਕਾਂ 'ਚ ਪ੍ਰਚਾਰ ਲਈ ਜਾ ਰਹੇ ਹਾਂ, ਕਿਉਂਕਿ ਜੋ ਵਾਅਦੇ ਮੋਦੀ ਸਾਹਿਬ ਨੇ 2014 'ਚ ਕੀਤੇ ਉਹ 21 ਵਾਅਦਾ ਦੇਸ਼ 'ਚ ਪੂਰਾ ਨਹੀਂ ਹੋਇਆ, ਜੋ ਵਾਅਦੇ 2017 ਦੇ ਵਿੱਚ ਕੈਪਟਨ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਉਹ ਬਿਲਕੁਲ ਨਹੀਂ ਪੂਰੇ ਹੋਏ। ਸੋ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ 2014 ਨੂੰ ਕਿਤੇ ਬਿਹਤਰ ਪ੍ਰਦਰਸ਼ਨ ਕਰੇਗੀ, ਕੋਈ ਇੱਕੋ ਇੱਕ ਜਿਹੜੀ ਆਸ ਦੀ ਕਿਰਨ ਆ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ। ਅਕਾਲੀ ਦਲ, BJP ਆਲਰੇਡੀ ਜਿਹੜਾ ਹੈਗਾ ਇਸ ਗੱਲ 'ਚ ਘਿਰੇ ਹੋਏ ਨੇ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਆ, ਜਿਸ ਤਰ੍ਹਾਂ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਕਹਿੰਦੀ ਆ ਵੀ ਅਕਾਲੀ ਦਲ ਦੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਨੇ ਸਾਜਿਸ਼ ਰਚ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੱਖ ਵੱਖ ਥਾਵਾਂ 'ਤੇ ਪੰਜਾਬ 'ਚ ਕਰਵਾਈ, ਉਹਦਾ ਹਿੱਸਾ BJP ਸੀਗੀ। ਸੋ ਮੈਂ ਸਮਝਦਾ ਵੀ ਅਕਾਲੀ ਦਲ, BJP ਬਿਲਕੁਲ ਕਿਸੇ ਹਾਸੀਏ 'ਤੇ ਪੰਜਾਬ 'ਚ ਨਹੀਂ ਹੈਗਾ। ਔਰ ਦੂਸਰਾ ਰਿਹਾ ਕਾਂਗਰਸ ਪਾਰਟੀ, ਕਾਂਗਰਸ ਪਾਰਟੀ 'ਚ ਕੈਪਟਨ ਸਾਹਿਬ ਨੇ ਬੜੇ ਬੜੇ ਝੂਠੇ ਵਾਅਦੇ ਕੀਤੇ, ਕਿਹਾ ਹਰ ਘਰ ਘਰ ਨੌਕਰੀ ਦੇ ਦੂੰਗਾ, ਕਿਹਾ ਹਰ ਪੰਜਾਬ ਦੇ ਹਰ ਕਿਸਾਨ ਦਾ ਕਰਜ਼ਾ ਮਾਫ਼ ਕਰ ਦੂੰਗਾ, ਕਿਹਾ ਦਲਿਤਾਂ ਦੀਆਂ ਪੈਨਸ਼ਨਾਂ ਵਧਾ ਦੂੰਗਾ, ਕਿਹਾ ਦਲਿਤਾਂ ਲਈ ਬਹੁਤ ਵੱਡੀਆਂ ਵੱਡੀਆਂ ਸਕੀਮਾਂ ਲਾਂਚ ਕਰੂੰ ਪੰਜਾਬ ਦੇ ਵਿੱਚ। ਬਿਲਕੁਲ ਇੱਕ ਵੀ ਸਕੀਮ ਦਲਿਤਾਂ ਲਈ ਲਾਗੂ ਨਹੀਂ ਹੋਈ, ਨਾ ਹੀ ਪੰਜਾਬ ਦੇ ਕਿਸਾਨਾਂ ਦਾ ਪੂਰਾ ਕਰਜ਼ਾ ਮਾਫ਼ ਹੋਇਆ, ਨਾ ਹੀ ਘਰ ਘਰ ਨੌਕਰੀ ਮਿਲੀ। ਮੈਂ ਸਮਝਦਾ ਇੱਕ ਘਰ ਕੀ ਜੇ ਇੱਕ ਸ਼ਹਿਰ 'ਚ ਵੀ ਕੀ ਨੌਕਰੀ ਨਹੀਂ ਮਿਲੀ ਹੈਗੀ। ਸੋ ਕਾਂਗਰਸ ਪਾਰਟੀ ਬਿਲਕੁਲ ਪੰਜਾਬ 'ਚ ਫਲੋਪ ਹੋ ਚੁੱਕੀ ਆ।